हाँ जी सत श्रीकाल जी। हाँ जी मैडम अपना नाम दसो जी। मेरा नाम है करमजीत कौर। तुसी किथे पे आए हो? जतो। ते आ जिहड़े तुहाडी हालत है इस टाइम, इस दा जिम्मेवार कौन है? मेरे घर वाला। की नाम की उन्हां दा जी? कश्मीर सिंह। उन्हां दे पिता जी दा नाम? छोटा सिंह। ते ए हासो कौन हुंदी, वजह की सीगी? तेल पाउण दी वजह की सीगी? बस लड़ाई कले सी। किस गल तो लड़ाई हुंदी सी? किते कुछ कह दिंदा सी आपणी मां तों लै के, किते कुछ कह दिंदा सी लै के आपणी मां तों। दाज दे ज मंगदे सी? हांजी। ते होर की कोई होर की केड़ी केड़ी वजह सी जिंदे करके तुहानू ए परेशानी आई है? बस लोकां नाल गंदी कह दिंदा सी, तू फलाने नाल माड़ी आ, तू आए आ, तू जाए आ, हर एक नाल। ते इक किन्ना चिर तुहाडी लड़ाई रही पहलां? 14 साल हो गए, 14 साल इहदी काम चलदा है। ते ए तुहानू केड़ी तरीक सी जिस दिन ये तुहाडे नाल वाकया होया? 15 तरीक सी, वोटां तों इक दिन बाद दी गल है। मतलब तोड़े हिसाब नाल मतलब एक महीना पहला? हाँ जी। ते ए वाकया होया किथे सी जी? जी उत्थे करे ही। जैतो? सौरियां दे करे। मतलब जैतो? हाँ जी। ते उतो जो ए वाकया होया ते इलाज वास्ते तुहानू उत्थे फिर किथे लोकल दाखल कराया, बठिंडे दाखल कराया, किथे कराया? पहला मेरे सरकारी अस्पताल दे उच लै के गए, उत्थे उन्होंने मेरे दवाई दी ला के फिर रेफर कर दिता मैनूं फरीदकोट मेडिकल च भेजता। ਤੇ ਉੱਥੇ ਇਲਾਜ ਕਿਹਨੇ ਕਰਵਾਇਆ ਤੁਹਾਡਾ? ਉੱਥੇ ਇਲਾਜ ਸਾਰਾ ਕਾਰਡ ਤੇ ਹੋਇਆ, ਕਿਸੇ ਨੇ ਨਹੀਂ ਇਲਾਜ ਕਰਵਾਇਆ। ਮਤਲਬ ਤੁਹਾਡੇ ਸਹੁਰੇ ਪਰਿਵਾਰ ਵੱਲੋਂ 1 ਰੁਪਿਆ ਵੀ ਨਹੀਂ ਖਰਚ ਕੀਤਾ ਗਿਆ? ਜੀ ਨਹੀਂ, ਕਿਸੇ ਨੇ ਨਹੀਂ ਕੀਤਾ। ਤੇ ਜਦੋਂ ਤੁਹਾਨੂੰ ਉੱਥੇ ਦਾਖਲ ਕਰਾਇਆ ਗਿਆ ਤੇ ਉਸ ਟਾਈਮ ਉਹ ਉੱਥੇ ਸੀ ਜਾਂ ਉੱਥੋਂ ਚਲੇ ਗਏ ਸੀ? ਉਸ ਟਾਈਮ ਉੱਥੇ ਸੀ। ਤੇ ਜਦੋਂ ਤੁਹਾਡਾ ਉੱਥੇ ਦਾਖਲ ਹੋਇਆ ਤੁਹਾਡੇ ਨਾਲ ਕੌਣ ਸੀ, ਤੁਹਾਡੇ ਮੰਮੀ ਸੀ, ਕੌਣ ਸੀਗੇ? ਮੇਰੀ ਮੰਮੀ ਸੀ, ਮੇਰੀਆਂ ਭੈਣਾਂ ਸੀ। ਤੇ ਉੱਥੇ ਪੁਲਿਸ ਕਾਰਵਾਈ ਨਹੀਂ ਹੋਈ ਉੱਥੇ? ਨਹੀਂ ਜੀ। ਕੋਈ ਬਿਆਨ ਲੈਣ ਵਾਸਤੇ ਜਾਂ ਕੋਈ ਵੀ? ਨਹੀਂ ਜੀ। ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ? ਮੈਂ ਇਨਸਾਫ ਮੰਗਦੀ ਹਾਂ ਜੀ। ਤੇ ਤੁਹਾਡੇ ਇਲਾਜ ਤੇ ਹੁਣ ਤੱਕ ਕਿੰਨਾ ਕੋਈ ਖਰਚਾ ਆ ਚੁੱਕਾ? ਮੇਰੇ ਇਲਾਜ ਤੇ ਜੀ 40-50 ਹਜ਼ਾਰ ਆ ਗਿਆ ਹੈ, 1 ਲੱਖ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਆਪਣਾ ਨਾਮ ਦੱਸੋ ਜੀ। ਪ੍ਰੀਤੀ। ਤੇ ਤੁਸੀਂ ਇਹਨਾਂ ਦੇ ਕੀ ਲੱਗਦੇ ਹੋ? ਮੈਂ ਇਹਨਾਂ ਦੀ ਸਿਸਟਰ ਹਾਂ। ਤੇ ਜਿਸ ਦਿਨ ਇਹ ਵਾਕਿਆ ਹੋਇਆ ਤੁਸੀਂ ਕਿੱਥੇ ਸੀਗੇ? ਮੈਂ ਆਪਣੀ ਵੱਡੀ ਸਿਸਟਰ ਕੋਲ ਸੀ ਜੀ, ਬਸੰਤ ਦੇਖਣ ਗਈ ਹੋਈ ਸੀਗੀ। ਤੇ ਇਸ ਕਰਕੇ ਫਿਰ ਜਦੋਂ ਸਾਨੂੰ ਇਸ ਵਾਕਿਆ ਦਾ ਪਤਾ ਚੱਲਿਆ ਕਿ ਅਸੀਂ ਤੁਰੰਤ ਹੀ ਹੋਸਪਿਟਲ ਪਹੁੰਚ ਗਏ, ਸਾਨੂੰ ਕਹਿੰਦੇ ਵੀ ਫਰੀਦਕੋਟ ਲੈ ਆ ਰਹੇ ਆ ਵੀ ਤੁਹਾਡੀ ਦੀਦੀ ਇੱਦਾਂ ਹੋ ਗਈ ਆ। ਉਸ ਤੋਂ ਬਾਅਦ ਜਦੋਂ ਅਸੀਂ ਉੱਥੇ ਦੇਖਿਆ ਨਾ ਬਹੁਤ ਹਾਲਤ ਜ਼ਿਆਦਾ ਖਰਾਬ ਸੀ, ਇਹ ਬਰਨ ICU 'ਚ ਸੀਗੇ। ਉਹ ਉੱਥੇ ਮੇਰੇ ਮੰਮੀ ਵੀ ਪਹੁੰਚ ਗਏ ਸੀਗੇ ਉਸੇ ਟਾਈਮ 'ਤੇ ਹੀ, ਵੀ ਅਸੀਂ ਲਗਭਗ 1/2 ਘੰਟੇ ਦੇ ਕਰੀਬ ਅੱਗੋਂ ਪਿੱਛੋਂ ਆਏ ਸੀ। ਉਸ ਤੋਂ ਪਹਿਲਾਂ ਮੇਰੇ ਜੀਜਾ ਸੀਗੇ ਨਾਲ ਅਤੇ ਦੀਦੀ ਸੀ, ਹੋਰ ਉਹਨਾਂ ਦੇ ਨਾਲ ਕੋਈ ਨਹੀਂ ਸੀਗਾ। ਤੇ ਇਹਨਾਂ ਦੇ ਸਹੁਰੇ ਪਰਿਵਾਰ ਵੱਲੋਂ ਉੱਥੇ ਕੌਣ ਕੌਣ ਸੀਗਾ? ਉੱਥੇ ਜੀ ਇਹਨਾਂ ਦਾ ਹਸਬੈਂਡ ਸੀਗਾ ਅਤੇ ਬਸ ਇਹ ਖੋਜੀ ਸੀਗੇ ਹੋਰ। ਤੇ ਜਦੋਂ ਉੱਥੇ ਤੋਂ ਪਹੁੰਚੇ ਤੁਸੀਂ ਉਹਨਾਂ ਨਾਲ ਤੁਹਾਡੀ ਕੋਈ ਗੱਲਬਾਤ ਹੋਈ? ਨਹੀਂ ਜੀ, ਮੇਰੀ ਵੈਸੇ ਗੱਲ ਤਾਂ ਨਹੀਂ ਹੋਈ ਕਿਉਂਕਿ ਉਸ ਟਾਈਮ 'ਤੇ ਮੇਰੀ ਬਹੁਤ ਹਾਲਤ ਖਰਾਬ ਸੀਗੀ, ਮੈਂ ਰੋ ਰਹੀ ਸੀਗੀ, ਉਸ ਟਾਈਮ 'ਤੇ ਮੇਰੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ। ਤੇ ਜਦੋਂ ਇਹ ਐਡਮਿਟ ਹੋਏ ਆ ਇਹਨਾਂ ਦਾ ਉੱਥੇ ਟ੍ਰੀਟਮੈਂਟ ਹੋਇਆ, ਤੁਹਾਡੇ ਜੀਜਾ ਜੀ ਕਿੰਨੇ ਚਿਰ ਉੱਥੇ ਖੜੇ ਰਹੇ ਆ? ਉੱਥੇ ਵੈਸੇ ਉਸ ਦਿਨ ਤਾਂ ਖੜੇ ਰਹੇ ਆ, ਬਾਅਦ 'ਚੋਂ ਵੀ ਕਈ ਵਾਰ ਆਉਂਦੇ ਸੀ, ਕਈ ਵਾਰ ਵੀ ਜਿਵੇਂ ਇੱਕ ਦਿਖਾਵਾ ਹੁੰਦਾ ਵਾ ਲੋਕ ਦਿਖਾਵਾ ਉਸ ਤਰ੍ਹਾਂ ਹੀ ਆਉਂਦੇ ਸੀਗੇ। ਆਉਂਦੇ ਸੀ ਇਹਨਾਂ ਨੂੰ ਟੋਰਚਰ ਕਰ ਜਾਂਦੇ ਸੀ, ਉਸੇ ਟਾਈਮ ਹੀ ਇਹਨਾਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਸੀ, ਫਿਰ ਆਕਸੀਜਨ ਵਗੈਰਾ ਲਗਾਉਂਦੇ ਸੀ ਡਾਕਟਰ, ਜਦੋਂ ਵੀ ਅੰਦਰ ਕਮਰੇ 'ਚ ਅਕੇਲੇ ਜਾਂਦੇ ਸੀ ਅਸੀਂ ਕਹਿ ਦਿੰਦੇ ਸੀ ਅਸੀਂ ਰੈਸਟ ਕਰਨੀ ਆ, ਬਾਹਰ ਵੀ ਤੁਸੀਂ ਬੈਠ ਜਾਓ ਘੰਟਾ 1/2 ਘੰਟਾ ਬੈਠ ਸਕਦੇ ਹੋ ਤੁਸੀਂ, ਅਤੇ ਪਰ ਉਹ ਸਿਰਫ 10 ਮਿੰਟ ਦੇ ਅੰਦਰ ਅੰਦਰ ਹੀ ਇਹਨਾਂ ਦੀ ਹਾਲਤ ਇੱਦਾਂ ਹੋ ਜਾਂਦੀ ਸੀਗੀ ਕਿ ਪਤਾ ਨਹੀਂ ਉਹਨਾਂ ਨੇ ਕੀ ਕਿਹਾ ਕੀ ਨਹੀਂ। ਅਕਸਰ ਜੇ ਅਸੀਂ ਇਹਨਾਂ ਨੂੰ ਪੁੱਛਦੇ ਵੀ ਸੀ ਵੀ ਕੋਈ ਗੱਲ ਹੋਈ ਹੈ ਸਾਨੂੰ ਦੱਸੋ ਕੁਛ ਵੀ, ਇਹ ਕੁਛ ਬੋਲਦੇ ਨਹੀਂ ਸੀਗੇ ਕਿਉਂਕਿ ਉਸ ਟਾਈਮ 'ਤੇ ਇਹਨਾਂ ਦੀ ਹਾਲਤ ਹੀ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਸੀ। ਅਤੇ ਜਦੋਂ ਇਹ ਉੱਥੇ ਐਡਮਿਟ ਹੋਏ ਆ ਤਾਂ ਤੁਹਾਡੇ ਪਰਿਵਾਰ ਵੱਲੋਂ ਕੋਈ ਪੁਲਿਸ ਕਾਰਵਾਈ ਨਹੀਂ ਕੀਤੀ ਗਈ? ਨਹੀਂ ਜੀ, ਉੱਥੇ ਕੋਈ ਨਹੀਂ। ਨਹੀਂ ਤੇ ਤੁਸੀਂ ਉੱਥੇ ਕੋਈ ਕਾਲ ਵਗੈਰਾ ਜਾਂ ਕੁਛ ਕੀਤੀ ਨਹੀਂ ਕਿ? ਅਸੀਂ ਉਸ ਟਾਈਮ ਤੇ ਜੀ ਪਜ਼ਲ ਹੋ ਗਏ ਸੀਗੇ, ਸਾਨੂੰ ਖੁਦ ਨੂੰ ਨਹੀਂ ਪਤਾ ਸੀ ਕੀ ਕਰੀਏ ਕਿਉਂਕਿ ਅਸੀਂ ਤਿੰਨੋਂ ਮਾਵਾਂ ਧੀਆਂ ਸੀਗੀਆਂ, ਇੱਕ ਮੇਰੀ ਵੱਡੀ ਸਿਸਟਰ ਸੀ, ਮੈਂ ਸੀ, ਮੇਰੀ ਮੰਮੀ ਸੀ, ਸਾਡੇ ਮਗਰ ਕੋਈ ਬੰਦਾ ਨਹੀਂ ਸੀਗਾ ਕਿਉਂਕਿ ਸਾਡੇ ਇੱਧਰੋਂ ਕੋਈ ਨਹੀਂ, ਮੇਰਾ ਬ੍ਰਦਰ ਆ ਇੱਕ, ਉਹ ਆਪਣਾ ਅਲੱਗ ਆ, ਸਿਰਫ ਮੇਰੀ ਮੰਮੀ ਆ ਸਾਨੂੰ ਸੰਭਾਲਦੇ, ਹੋਰ ਕੋਈ ਨਹੀਂ। ਤੇ ਤੁਸੀਂ ਆਪਣੇ ਲੋਕਲ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਬਸ ਜੀ ਅਸੀਂ ਤਾਂ ਇਹ ਗੱਲ ਕਹਿੰਦੇ ਹਾਂ ਕਿ ਜੋ ਮੇਰੀ ਭੈਣ ਨਾਲ ਅੱਜ ਇਹ ਹਾਦਸਾ ਹੋਇਆ ਵਾ, ਕਿਸੇ ਵੀ ਕੁੜੀ ਨਾਲ ਨਾ ਹੋਵੇ ਅੱਜ ਤੱਕ, ਅਤੇ ਨਾ ਹੀ ਕਿਸੇ ਦੀ ਕੁੜੀ ਨਾਲ ਇਹ ਜ਼ਿੰਦਗੀ ਕਦੇ ਵਾਪਰੇ, ਕਿ ਬਸ ਇਹਨੂੰ ਇਨਸਾਫ ਚਾਹੀਦਾ।